ਉਹਦੇ ਤਰਸ ਦੀ ਚਸ ਮੌਜੂਦ ਹੈ ਟੀਕੇ ਜ਼ਾਕਰ ਦਾ ਮੈਂਬਰ ਤੇ ਟੁਰਨਾ ਮੌਜੂਦ ਹੈ ਤਰਸ ਦਾ ਹੁਸਨ ਮੌਜੂਦ ਹੈ ਮੈਂ ਉਹ ਜਸ਼ਨ ਪਿਆ ਪੜਦਾ ਜਿਹੜਾ ਸਰਕਾਰੇ ਦਬੀਰ ਪੜਦੇ ਆ ਮੈਂ ਤੁਹਾਡੀ ਝੋਲੀ ਚ ਅਲਫਾਜ਼ ਨਾਲ ਮੋਤੀ ਪਰੋ ਪਰੋ ਕੇ ਰੱਖਦਾ ਪਿਆ ਲੇਕਿਨ ਮੋਤੀਆਂ ਦੇ ਤੁਸੀਂ ਕਦਰਦਾਨ ਨਹੀਂ ਤੁਹਾਨੂੰ ਚਾਹੀਦਾ ਹਸਨ ਸਾਦਕ ਤੇ ਉਹਦੇ ਵਾਸਤੇ ਇੱਕ ਵੱਖਰੇ ਪਿਡਾਲ ਦੀ ਲੋੜ ਹੁੰਦੀ ਇਸ ਮਿੰਬਰ ਦੇ ਜਿਹੜੀ ਇਸ ਮਿੰਬਰ ਦੀ ਇਸਮਤ ਹੈ ਨਾ ਉਹ ਸਾਰੇ ਗਾਮਾ ਪਾ ਦੀ ਇਜਾਜ਼ਤ ਨਹੀਂ ਦੇਣੀ ਤੇ ਸੋਸ਼ਲ ਮੀਡੀਆ ਤੇ ਵੇਖ ਚੁੱਕੇ ਹੋ ਜੋ ਕੁਝ ਹੋ ਗਿਆ ਇਸ ਮਾਹੌਲ ਇਸਮਾ ਤੇ ਸਾਰੇ ਗਾਮਾ ਪਾ ਨਹੀਂ ਚੱਲਦਾ ਤੁਹਾਨੂੰ ਬਹੁਤ ਸ਼ੌਕ ਹੈ ਤੇ ਕੋਈ ਵੱਖਰਾ ਪਿੰਡਾਲ ਬਣਾ ਕੇ ਉੱਥੇ ਉਹਨੂੰ ਸੱਦੋ ਜਿੱਥੇ ਕਮ ਅਜ਼ ਕਮ ਬਤੂਲ ਨਾ ਹੋਵੇ ਜਿੱਥੇ ਸਦੀਕਾ ਨਾ ਹੋਵੇ ਤਾਹਰਾ ਨਾ ਹੋਵੇ ਉਹ ਵੱਖਰਾ ਜਿਹਾ ਪਿੰਡਾਲ ਬਣਿਆ ਹੋਇਆ ਹੋਵੇ ਉੱਥੇ ਜਨਾਬ ਹੋਵਣ ਉੱਥੇ ਉਹ ਭਾਵੇਂ ਵੱਧ ਸੱਜੇ ਡਵੇ ਤੇ ਭਾਵੇਂ ਖੱਬੇ ਡਵੇ ਠੀਕ ਉਹਦੀ ਆਪਣੀ ਮਰਜ਼ੀ ਇਸ ਮਾਹੌਲ ਦਾ ਮੁਹਾਫਜ਼ 14 ਥੁਨ ਬਣਾਇਆ ਹੈ ਤੇ ਮਿਹਰਬਾਨੀ ਕਰੋ ਤਰਸ ਕਰੋ ਇਸ ਤੇ ਮੇਰੇ ਨਾਲ ਨਾਰਾਜ਼ ਅਗਰ ਹੋਣ ਦੇ ਪਏ ਹੋ ਤੇ ਮੈਨੂੰ ਕੋਈ ਵੱਧ ਵੀ ਇਤਰਾਜ਼ ਨਹੀਂ ਹੈ ਕਿਉਂਕਿ ਮੈਂ ਗੱਲ ਠੀਕ ਕਰਦਾ ਪਿਆ ਕਿਉਂਕਿ ਮੈਂ ਗੱਲ ਠੀਕ ਪਿਆ ਕਰਦਾ ਤੁਹਾਡੇ ਕੋਲ ਅਲਫਾਜ਼ ਵਾਲੇ ਲੋਕ ਬਲਾ ਮੁੱਕ ਗਏ ਅਲਫਾਜ਼ ਵਾਲੇ ਲੋਕਾਂ ਨਾਲ ਜਸ਼ਨ ਨਹੀਂ ਹੁੰਦਾ ਲਾਜ਼ਮੀ ਤਬਲਾ ਵਾਜਾ ਇੱਥੇ ਲਿਆਉਣਾ ਦੇ ਬਾਹਰ ਜਿੱਥੇ ਹੈ ਉੱਥੇ ਹੋਵੇ ਪਿਆ ਇਹ ਮਾਹੌਲ ਤੁਹਾਨੂੰ ਇਜਾਜ਼ਤ ਨਹੀਂ ਦਿੰਦਾ ਇੱਥੇ ਜ਼ੈਨੁਲ ਆਬਦੀਨ ਹੁੰਦਾ ਇੱਥੇ 14 ਮੌਜੂਦ ਹੁੰਦੇ ਨੇ ਇੱਥੇ ਜ਼ੈਨੁਲ ਆਬਦੀਨ ਤੁਹਾਡਾ ਬੂਹੇ ਤੇ ਆ ਕੇ ਇਸਤਕਬਾਲ ਕਰਦਾ ਉਹ ਆਪਣੇ ਜ਼ਿਕਰ ਵਾਸਤੇ ਕਰਦਾ ਸਾਰੇ ਗਾਮਾ ਪਾ ਵਾਸਤੇ ਨਹੀਂ ਕਰਦਾ ਸਾਰੇ ਗਾਮਾ ਪਾ ਲਈ ਮਹਿਫਲ ਅਲੱਗ ਉਹ ਜਿਸ ਕਰਾਣੀ ਹੋਵੇ ਉਹ ਅਲੈਦਾ ਕਰਾਵੇ ਉਹ ਜਾਣੇ ਤੇ ਉਹਦਾ ਮੌਲਾ ਜਾਣੇ ਉਹ ਜਿਵੇਂ ਦੀ ਉਹਦੇ ਕੋਲ ਦਲੀਲ ਹੋਵੇ ਉਹ ਜਵਾਬ ਦੇਵੇ ਇਸ ਮਾਹੌਲ ਨੂੰ ਪਾਕੋ ਪਾਕੀਜ਼ਾ ਰੱਖੋ ਇਹ ਬੱਧੇ ਹੋਏ ਹੱਥ ਨੇ ਚੱਲਣਾ ਹੁਣ ਥੋੜ੍ਹਾ ਜਿਹਾ ਪੜ੍ਹਦੇ ਔਰ ਤੁਸੀਂ ਵੇਖ ਜੀ ਜੀ ਠੀਕ ਹੈ ਚਲੋ ਇਹ ਇਸਦੀ ਤੋਜੀ ਅੱਗੇ ਤੋਜੀ ਹੈ ਨਾ ਤੁਸੀਂ ਬਜਾ ਫਰਮਾ ਰਹੇ ਹੋ ਮੇਰੀ ਤਾਈਦ ਕਰ ਰਹੇ ਹੋ ਮਿਹਰਬਾਨੀ ਮੈਂ ਤੁਹਾਡਾ ਮਮਨੂਨ ਹਾਂ ਮੈਂ ਚਾਹੁੰਦਾ ਕਿ ਸਾਰੇ ਹੀ ਤਾਈਦ ਕਰਨ ਮੇਰੀ ਮੈਂ ਉਹੀ ਤਰਜ਼ ਕਰ ਰਿਹਾ ਬਈ ਇਹ ਇਸਮਤ ਵਾਲਾ ਮਾਹੌਲ ਤੁਹਾਨੂੰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਇੱਕ ਵਾਰੀ ਹੁੰਦੀ ਹੈ ਗਲਤੀ ਦੂਜੀ ਵਾਰੀ ਹੁੰਦਾ ਜਾਣ ਬੁੱਝ ਕੇ ਪਹਿਲੇ ਉਸ ਹੁਜਤੁਲ ਇਸਲਾਮ ਗਲਤੀ ਕੀਤੀ ਉਹ ਗਲਤੀ ਕਰਨ ਦੇ ਬਾਅਦ ਉਸ ਗੱਲ ਨੂੰ ਐਡਮਿਟ ਕੀਤਾ ਉਸ ਮਾਫੀ ਮੰਗੀ ਮਾਫੀ ਮੰਗ ਕੇ ਰਾਤੀ ਫਿਰ ਉਹਦਾ ਕਲਿਪ ਚੜਿਆ ਪਈ ਫਿਰ ਹੀ ਉਹ ਕੁਝ ਕਰਦਾ ਪਈ ਇਹ ਜਾਣ ਬੁੱਝ ਕੇ ਕਰਦਾ ਉਹ ਚਾਹੁੰਦੇ ਨੇ ਕਿ ਇਸ ਮਜਲਿਸ ਦਾ ਮਾਹੌਲ ਕੁਝ ਹੋਰ ਹੋ ਜਾਵੇ ਤੇ ਇਸ ਤੇ ਤਹੱਫਜ਼ ਅੱਲਾ ਸਾਡੇ ਜ਼ਿੰਮੇ ਲਾਇਆ ਤੇ 14 ਸਾਡੇ ਜ਼ਿੰਮੇ ਲਾਇਆ ਅਸੀਂ ਇੱਥੇ ਜ਼ਿਕਰ ਹੀ ਚਾਹੁੰਦੇ ਹਾਂ ਤਬਲਾ ਬਾਜਾ ਨਹੀਂ ਚਾਹੁੰਦੇ ਮਿਹਰਬਾਨੀ ਮਿਹਰਬਾਨੀ ਜਨਾਬ ਠੀਕ ਹੈ ਅੱਗੇ ਚਲੀਏ ਜਨਾਬ ਅੱਛਾ ਜਨਾਬ